ਬਿਸਮਿਲ੍ਲਾਹਿਰਰਹਿਮਾਨਿਰਰਹੀਮ। अस्सलाम वालेकुम। तमाम दोस्तों ਨੂੰ ਰੈਕਸ ਕਿਚਨ ਵਿੱਚ खुश आमदीद। जिन्होंने दोस्तों ने मेरे चैनल ਨੂੰ सबसक्राइब नहीं किया तो वो सबसक्राइब कर लैन, नाले नाल घंटी वाले बटन भी दबा दें ताकि सब तो पहलों तुहाडे कोल मेरी आने वाली वीडियो की इतला हो जाए। अज असीं तुहानूं सिखावांगे चिकन बोनलैस हांडी बनाने का तरीका। ਇਹਦੇ ਵਾਸਤੇ ਸਾਨੂੰ ਤਕਰੀਬਨ 700 ਗ੍ਰਾਮ ਚਿਕਨ ਚਾਹੀਦਾ ਹੈ, ਬੋਨਲੈਸ ਬਗੈਰ ਹੱਡੀਆਂ ਤੋਂ। ਸਫੇਦ ਨਮਕ 1 ਚਮਚ, ਜ਼ੀਰਾ ਪਾਊਡਰ ਅੱਧੀ ਚਮਚ, ਧਨੀਆ ਪਾਊਡਰ ਅੱਧੀ ਚਮਚ, ਗਰਮ ਮਸਾਲਾ ਅੱਧਾ ਚਮਚ, ਕਾਲੀ ਮਿਰਚ ਅੱਧੀ ਚਮਚ, ਲਾਲ ਮਿਰਚ ਅੱਧੀ ਚਮਚ, ਹਲਦੀ ਪਾਊਡਰ ਅੱਧੀ ਚਮਚ, 2 ਬਾਰੀਕ ਕੱਟੇ ਹੋਏ ਟਮਾਟਰ ਤੇ 2 ਪਿਆਜ਼ ਬਾਰੀਕ ਕੱਟ ਲੈਣੇ। ਅਦਰਕ ਲਸਣ ਦਾ ਪੇਸਟ 2 ਚਮਚ, ਥੋੜ੍ਹਾ ਜਿਹਾ ਹਰਾ ਧਨੀਆ ਗਾਰਨਿਸ਼ ਵਾਸਤੇ, 2-3 ਹਰੀਆਂ ਮਿਰਚਾਂ, ਆਇਲ 1 ਕੱਪ, ਲੈਮਨ ਜੂਸ 2 ਚਮਚ ਤੇ ਥੋੜ੍ਹਾ ਜਿਹਾ ਕੇਵੜਾ ਐਸੈਂਸ ਚਾਹੀਦਾ ਖੁਸ਼ਬੂ ਵਾਸਤੇ। ਚਿਕਨ ਬੋਨਲੈਸ ਹਾਂਡੀ ਅਸੀਂ ਮਿੱਟੀ ਦੀ ਹਾਂਡੀ 'ਚ ਹੀ ਬਣਾਵਾਂਗੇ। ਅਤੇ ਆਈਏ ਹੁਣ ਸ਼ੁਰੂ ਕਰਦੇ ਹਾਂ ਕਿ ਇਹਨੂੰ ਅਸੀਂ ਬਣਾਉਣਾ ਕਿਸ ਤਰ੍ਹਾਂ ਹੈ। ਇਹਦੇ ਵਿੱਚ ਅਸੀਂ ਸਭ ਤੋਂ ਪਹਿਲੇ ਆਇਲ ਪਾ ਕੇ ਅਤੇ ਪਿਆਜ਼ ਪਾਵਾਂਗੇ। ਪਿਆਜ਼ ਨੂੰ ਹਲਕਾ ਜਿਹਾ ਫਰਾਈ ਕਰਨਾ ਅਤੇ ਉਹਦੇ ਨਾਲ ਹੀ ਅਦਰਕ ਲਸਣ ਦਾ ਪੇਸਟ ਪਾ ਦੇਣਾ। थोड़ी देर पकाने तो बाद बारीक कटे हुए टमाटर भी शामिल करने हैं। हल्दी मिर्च, काली मिर्च, ये 3 चीज़ां शामिल कर दो। थोड़ा जिहा इहनूं भुन लो मसाले नूं। नमक शामिल कर दो। चिकन बोनलैस जड़ा है वो शामिल करेंगे। चिकन पा के इनू असी थोड़ा थोड़ा पकाना है। अच्छी तरह इनू हिला के हसबे ज़रूरत थोड़ा जिहा पानी शामिल कर देना। शामिल करके तो इसनूं पकाना है। इनू कोई 10 मिनट तकरीबन दरम्यानी अग ते पकाना है। वक्फे वक्फे नाल हिलाई जाना है।
ਤੇ ਇਹਨੂੰ ਪਕਾਈ ਜਾਣਾ। ਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਲੈਮਨ ਜੂਸ ਸ਼ਾਮਿਲ ਕਰਾਂਗੇ। सब्ज़ मिर्चां रखियां सी, वो भी साबतियां ਇਹਦੇ 'ਚ ਸ਼ਾਮਿਲ ਕਰ ਲੈਂਦੇ ਹਾਂ। ਜਦੋਂ ਸਾਡਾ ਚਿਕਨ ਤਕਰੀਬਨ ਗਲ ਜਾਏ ਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਜਿਹੜੇ ਮਸਾਲੇ ਹੈਗੇ ਸੀ ਉਹ ਸ਼ਾਮਿਲ ਕਰਾਂਗੇ, ਯਾਨੀ ਗਰਮ ਮਸਾਲਾ, ਧਨੀਆ ਪਾਊਡਰ, जीरा पाउडर, ये सारी चीज़ां असीं इहदे च शामिल कर देंगे। दही पा के थोड़ी देर पकाओ। ਹੁਣ ਅਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਕਰੀਮ ਸ਼ਾਮਿਲ ਕਰ ਦਿੰਦੇ ਹਾਂ। ਬਸ ਕਰੀਮ ਸ਼ਾਮਿਲ ਕਰਕੇ 2-3 ਮਿੰਟ ਪੱਕਣ ਤੋਂ ਬਾਅਦ ਸਾਡੀ ਚਿਕਨ ਬੋਨਲੈਸ ਹਾਂਡੀ ਬਿਲਕੁਲ ਤਿਆਰ ਹੈ। ਬਸ ਹਲਕਾ ਜਿਹਾ ਧਨੀਆ ਪਾਓ ਤੇ ਚਿਕਨ ਬੋਨਲੈਸ ਹਾਂਡੀ ਬਿਲਕੁਲ ਤਿਆਰ।